ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ ਸਾਰਿਆਂ ਦੇ। ਸਾਡੇ ਕੋਲੇ ਵਰਕਸ਼ਾਪ 'ਚ ਇੱਕ ਮਾਰੂਤੀ ਸਵਿਫਟ ਆਈ ਸੀ ਜਿਹਨੂੰ ਕਿ ਕਾਫੀ ਏਰੀਆਜ਼ 'ਤੇ ਟੱਚਅਪਸ ਦੀ ਲੋੜ ਸੀ, ਜਿਵੇਂ ਕਿ ਦੋਵੇਂ ਬੰਪਰਸ। ਇਹਦਾ ਰਨਿੰਗ ਬੋਰਡ ਬਹੁਤ ਜ਼ਿਆਦਾ ਡੈਮੇਜ ਸੀਗਾ ਜੀ। ਪਿਛਲੇ ਬੰਪਰ 'ਤੇ ਵੀ ਬਹੁਤ ਸਾਰੇ ਸਕ੍ਰੈਚਸ ਸੀਗੇ। ਰਾਈਟ ਸਾਈਡ ਦੇ ਕੁਆਟਰ ਪੈਨਲ 'ਤੇ ਪਹਿਲਾਂ ਪ੍ਰੀਵੀਅਸ ਪੂਅਰ ਰੀਪੇਂਟ ਸੀਗਾ ਜੀ, ਜਿਹਦੇ ਕਰਕੇ ਉਹਦਾ ਲੈਕਰ ਸਾਰਾ ਖ਼ਤਮ ਹੋ ਗਿਆ ਸੀ। ਫਰੰਟ ਲੈਫਟ ਡੋਰ 'ਤੇ ਵੀ ਡੈਂਟ ਸੀਗੇ। ਸੋ ਅਸੀਂ ਕਾਰ ਨੂੰ ਸਾਰਾ ਰਿਪੇਅਰ ਕੀਤਾ ਐਂਡ ਅਸੀਂ ਉਹਨੂੰ ਬਹੁਤ ਸੈਟਿਸਫੈਕਟਰੀ ਤਰੀਕੇ ਨਾਲ ਡਿਲੀਵਰ ਕੀਤਾ। ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਪੇਂਟਿੰਗ ਦੀ ਸਾਰੀ ਪ੍ਰੋਸੈਸ ਐਂਡ ਫਾਈਨਲ ਆਊਟਕਮ। ਥੈਂਕ ਯੂ ਸੋ ਮਚ।